पंजाब विच जहरीली शराब का तांडव बरकरार है। तीन जिलों विच मृतकों का अंकड़ा लगातार बढ़ रहा है। मृतकों की गिनती 86 तक पहुँच गई है। इकले तरन तारण विच ही 63 लोगों की जहरीली शराब कारण मौत हुई है। उसी मामले विच हुण तक 7 आबकारी 6 पुलिस अधिकारी मुअत्तल किए गए ने। जंडियाला के DSP मनजीत सिंह SSO बटाला सस्पेंड किए गए ने। मुख्यमंत्री कैप्टन अमरिंदर सिंह ने लापरवाही वरतन वाले अधिकारियों खिलाफ जांच के हुक्म दिए ने। जहरीली शराब मामले के सप्लाई लाइन के तार राजपुरा नाल जुड़े भी सामने आए ने। कई अहम जानकारियां हासिल हुई ने। गिरफ्तार 25 मुलजमान चो 4 राजपुरा के रहने वाले दसे जा रहे हैं। मामले की किंग पिन महिला, कई ढाबा मालक, ट्रांसपोर्टर काबू किए गए ने। बटाला का SHO भी सस्पेंड किया गया। इस अलावा 6 पुलिस अधिकारी मुअत्तल किए गए ने। 7 आबकारी अधिकारी मुअत्तल किए गए ने। मुख्यमंत्री ने लापरवाही वरतन वाले अधिकारियों खिलाफ जांच के हुक्म दिए ने। जहरीली शराब मामले के सप्लाई लाइन के तार राजपुरा नाल जुड़े हुए ने, क्योंकि 25 मुलजमान की हुण तक गिरफ्तारी हो चुकी है। 25 मुलजमान चो 4 राजपुरा के रहने वाले दसे जा रहे ने। मामले की किंगपिन महिला, कई ढाबा मालक ते ट्रांसपोर्टर काबू किए गए ने। जहरीली शराब का कहर पंजाब विच जारी है। ते आलम यह है कि 3 दिनों विच 3 जिलों विच 86 लोगों की हुण तक मौत हो चुकी है। हालांकि लगातार मौतों का अंकड़ा बढ़ रहा है। 10 लोगों तो शुरुआत हुई सी, जब जंडियाला दे विच पहले दिन 5 लोगों की मौत हुई सी, दूसरे दिन 10 लोगों की मौत हुई सी। उस तो बाद तरन तारण तो भी खबर सामने आई, बटाला तो भी खबर सामने आई, जिथे जहरीली शराब पीने लोगों की मौत की खबर सामने आई। जिस तो बाद स्थानक लोगों विच भी नाराजगी है। विरोधी पार्टियां वालों भी सरकार से निशाना साधिया जा रहा है। तो हुण कांग्रेस सरकार के अपने ही नुमाइंदे कैप्टन सरकार से निशाना साध रहे ने। प्रताप बाजवा वालों सवाल चुके गए ने। शमशेर दुल्लो ने भी कैप्टन सरकार तो यह सवाल पूछे है कि जो वादा किया गया सी 3 साल पहला कि पंजाब नशा मुक्त बनेगा, 4 हफ्ते विच पंजाब विचों नशा खत्म किया जाएगा, पर हुण 3.5 साल हो चुके ने। तो आलम यह है कि 3 दिनों विच जहरीली शराब पीने नाल 86 लोगों की मौत हो चुकी है। इन्हों 86 लोगों की मौत लई कौन जिम्मेवार है? विरोधी पार्टियां वालों लगातार सवाल पूछे जा रहे हैं। हालांकि कल सुखबीर सिंह बादल ने दौरा किया सीगा तरन तारण का, ते मुच्छल पिंडों पहुंचे सन, पीड़ित परिवारों के नाल मुलाकात की सी, दुख साझा किया सी। हाई कोर्ट के सिटिंग जज तो मामले की जांच करवाने की मांग उन्होंने रखी है। मुख्यमंत्री कैप्टन अमरिंदर सिंह तो अस्तीफे की मांग भी की है, क्योंकि मुख्यमंत्री लोगों ने चुनिया है जो उन्होंने समस्यावान सुनेगा, जो हल करेगा। कैप्टन अमरिंदर सिंह वालों गुटका साहब की सहु चुक के वादा किया गया कि 4 हफ्ते विच पंजाब नशा मुक्त पंजाब सरकार बनाएगी, कांग्रेस बनाएगी, पर 3.5 साल बाद तस्वीर यह नजर आ रही है कि 3 दिनों विच जहरीली शराब पीने नाल 86 लोगों की मौत हो चुकी है। हुण तक 86 बंदियां की मौत हुई है जिहड़ी माड़ी शराब पी के, और वह होनी नहीं चाहती सी। ये अणगहली है साढ़े पुलिस की, और अणगहली है साढ़े एक्साइज डिपार्टमेंट की, जिन्होंने ये होन दिता और जिदे करके ये मौत हुई ने। और ये मैं ये भी दसना चाहता है कि जेडे साढ़े सरकारी मुलाजम जिन्होंने अपनी ड्यूटी नहीं निभाई, उन्होंने मैं आज सस्पेंड कर रहा। तो NEETOs ने गुरदासपुर, अमृतसर से तरन तारण के 4 एक्साइज इंस्पैक्टर ने, 2 तरन तारण तो, 1 अमृतसर तो और 1 गुरदासपुर तो। इन्हों के ऑर्डर सस्पेंशन के होंगे, इनकुआरी होएगी और देखांगे इन्हों का कोई इनवॉल्वमेंट ये है या नहीं। दूसरे पास जिहड़ी पुलिस ने अपनी अणगहली की है, वो 4 तो थोड़े SHOs असी सस्पेंड कर रहे हैं, और 2 DSP जंडियाला रूरल अमृतसर रूरल डिस्ट्रिक्ट, DSP सब डिविजन तरन तारण। मुख्यमंत्री कैप्टन अमरिंदर सिंह वालों ये किया गया कि जांच के हुक्म दिए गए ने, ते लापरवाही जो मुलाजमान वालों अधिकारियों वालों वरती गई है उन्होंने खिलाफ सख्त कार्रवाई की जाएगी।
इस खबर से होर जानकारी के नाल मेरे दो सहयोगी बन गए ने। चंडीगढ़ तो मेरे नाल तलोचन जी बन गए ने ते बटाला तो मेरे नाल रजिंदर धालीवाल बन गए ने। सब तो पहला रजिंदर का मैं रुख करूंगी। रजिंदर लगातार मौतों का अंकड़ा वध रहा है। 86 लोगों की हुण तक मौत हो चुकी है। 25 मुलजमान नूं गिरफ्तार किया गया जिन्हां चों 4 मुलजम राजपुरा दे नाल संबंधित दसे जा रहे हैं। पूरे मामले के तार राजपुरा सप्लाई शराब के मामले नाल जुड़े भी सामने आ रहे हैं। सब तो पहला की अपडेट है मौतों के अंकड़े नूं लैके ते खबर ते गिरफ्तारी नूं लैके मुलजमान दी की कुछ अपडेट खबर ते? रजिंदर मेरी आवाज पहुंच रही है तुहाडे तक? सरकार दी जिहड़ी जागी आ सूबे दे मुख्यमंत्री कैप्टन नंबर जी आ रही आवाज आ रही है जी। हेलो जी हेलो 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 जी बिल्कुल जो जो जहरीले शराब दे नाल जिहड़ा बटाला दे विच तरन तारण दे विच और जंडियाला इलाके दे विच इन्ना कहर परतिया आ इन्ने लोकां दी जान चली गई आ और गिनती वधदी दिखाई दे रही आ। बहुत चिंता ते चिंतन दा विशा आ और 86 मौतां होण तों बावजूद जिहड़ी सरकार वल्लों बाद विच सरकार जागी आ हुण सख्त एक्शन लैण दी गल कीती जा रही आ। उधरों श्रोमणी अकाली दल वल्लों भी सरदार सुखबीर सिंह बादल वल्लों भी पीड़ितां दी बांह फड़ी गई, उहनां दा दर्द सुनिया गया, सरकार ते सख्त हमले किए गए ने। उन्हें भी चिंता जाहिर की कि जो नशे ने ये मुक्त होने चाहिए ने, पंजाब के गभरू बचने चाहिए ने। पर फिलहाल जरा नशिया का जरा कहर है ये पिंड पिंड वाधा दिखाई दे रहा। शहरों के देख सकते हो कि कितना जहरीली शराब के नाल मौतों का सिलसिला होया और जिहड़ियां दे तारां ने तुसीं देख सकते हो कि जिहड़ी जहरीली शराब है जिहड़ा ये बाहरला इहदा तारां जुड़ियां ने, बहुत उच्चे संबंध ने और हुण पुलिस उधर नूं रुख करदी दिखाई दे रही। जिहड़े वड्डे मगरमच्छ ने उहनां नूं फड़न की कोशिश की जाएगी तां ही जाके गल बननी है, क्योंकि बटाला दे विच 11 मौतां हो चुकियां ने। कई होर लोग जिहड़े ने जेरे इलाज ने जिन्हां ने जहरीली शराब का सेवन किया जंडियाला दे विच और तरन तारण दे विच तां गिनती जिहड़ी आ उह अंकड़िया तो पार हुंदी दिखाई दे रही है। और जेकर गल करिए तां कैप्टन अमरिंदर सिंह वल्लों जरूर जिहड़ा आ हुण इक सख्त एक्शन लैण दी गल कही जा रही है। कई जिहड़े ने अधिकारी ने पुलिस वाले होण जां एक्साइज वाले होण उहनां ते गाज डिगी आ, पर इस नूं जेकर मुकम्मल तौर ते रोक लाउणी आ, जेकर नशिआं दा खात्मा करना ते बड़े संजीदा कदम पुटने पैणे आ। 2-2 लख दा मुआवजा भी दित्ता गया आ। विरोधी धिरां और सुखबीर सिंह बादल वल्लों ਇਹ ਮੁਆਵਜ਼ੇ ਨੂੰ ਵਧਾਉਣ ਦੀ ਗੱਲ ਕੀਤੀ ਹੈ, ਸਰਕਾਰੀ ਨੌਕਰੀਆਂ ਦੇਣ ਦੀ ਗੱਲ ਕੀਤੀ ਹੈ ਔਰ ਉਹਨਾਂ ਵੱਲੋਂ ਮੰਗ ਦੁਹਰਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਜਿਹੜੇ ਸੌਦਾਗਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤਾ ਜਾਣਾ ਚਾਹੀਦਾ। ਹੁਣ ਜਿਹੜੀ ਸਰਕਾਰ ਹੈ ਇਹ ਵੇਖਣਾ ਹੋਵੇਗਾ ਕਿ ਕਿਵੇਂ ਜਿਹੜੇ ਨਸ਼ੇ ਦੇ ਸੌਦਾਗਰਾਂ ਨੂੰ ਫੜਦੀ ਹੈ, ਕਿੰਨੇ ਕੁ ਲੋਕਾਂ ਨੂੰ ਐਕਸ਼ਨ ਲੈਂਦੀ ਹੈ। 25 ਦੇ ਕਰੀਬ ਜਿਹੜੇ ਲੋਕ ਨੇ ਗ੍ਰਿਫਤਾਰ ਕੀਤੇ ਗਏ ਨੇ। ਬਟਾਲਾ ਦੇ ਵਿੱਚ ਵੀ 5 ਲੋਕ ਜਿਹੜੇ ਨੇ ਉਹ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਉਹਨਾਂ ਦੇ ਖਿਲਾਫ 302 ਧਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਆ। ਰਾਜਪੁਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਢਾਬਿਆਂ ਵਾਲੇ, ਕਿਵੇਂ ਟਰਾਂਸਪੋਰਟ ਵਾਲੇ, ਇਹਦਾ ਅੰਤਰਰਾਜੀ ਜਿਹੜੇ ਸੰਬੰਧ ਵੀ ਜੁੜਦੇ ਦਿਖਾਈ ਦੇ ਰਹੇ ਨੇ। ਕਿੱਡਾ ਵੱਡਾ ਇੱਥੇ ਨੈੱਟਵਰਕ ਆ, ਪਰ ਇਹ ਨੈੱਟਵਰਕ ਫੈਲਿਆ ਕਿਵੇਂ? ਸੂਬੇ ਦੇ ਵਿੱਚ ਕਾਂਗਰਸ ਸਰਕਾਰ ਆ ਔਰ ਲਾਕਡਾਊਨ ਲੱਗਿਆ, ਕਰਫਿਊ ਲੱਗਾ, ਜਦੋਂ ਠੇਕੇ ਬੰਦ ਰਹੇ ਨੇ, ਅਤੇ ਇਹ ਜਿਹੜਾ ਜ਼ਹਿਰੀਲੀ ਸ਼ਰਾਬ ਕਿਵੇਂ ਪਿੰਡ ਪਿੰਡ, ਕਿਵੇਂ ਸ਼ਹਿਰ ਸ਼ਹਿਰ ਪਹੁੰਚ ਗਈ, ਕਿਵੇਂ ਇੰਨੇ ਵੱਡੇ ਪੱਧਰ ਦਾ ਨੁਕਸਾਨ ਹੈ, ਇਹ ਜ਼ਰੂਰ ਜਾਂਚ ਦਾ ਵਿਸ਼ਾ ਆ ਔਰ ਇਹ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਜਵਾਬਦੇਹੀ ਵੀ ਬਣਦੀ ਹੈ ਕਿ ਉਹ ਤੁਰੰਤ ਜਿਹੜਾ ਇਸ 'ਤੇ ਲਗਾਮ ਲਾਵੇ। ਲਗਾਮ ਕਿਵੇਂ ਲੱਗੇਗੀ? ਲੋਕਾਂ ਨੂੰ ਨਾਲ ਲੈਣਾ ਪੈਣਾ, ਇਸ ਦੇ ਖਿਲਾਫ ਜੰਗ ਲੜਨੀ ਪੈਣੀ ਹੈ ਤਾਂ ਜਾ ਕੇ ਹੋਣਾ। ਪਰ ਫਿਲਹਾਲ ਜਿਹੜੀ ਸੂਬਾ ਸਰਕਾਰ ਹੈ ਉਹ ਕਟਹਿਰੇ ਦੇ ਵਿੱਚ ਖੜੀ ਦਿਖਾਈ ਦੇ ਰਹੀ ਹੈ। ਸਰਕਾਰ ਸਵਾਲਾਂ ਦੇ ਘੇਰੇ ਵਿੱਚ ਹੈ, ਨਾ ਸਿਰਫ ਜਨਤਾ ਸਵਾਲ ਪੁੱਛ ਰਹੀ ਹੈ ਪਰ ਸਰਕਾਰ ਦੇ ਨੁਮਾਇੰਦੇ ਵੀ ਸਰਕਾਰ ਤੋਂ ਸਵਾਲ ਪੁੱਛ ਰਹੇ ਨੇ। ਮੇਰੇ ਨਾਲ ਤਰਲੋਚਨ ਜੀ ਵੀ ਬਣੇ ਹੋਏ ਨੇ। ਤਰਲੋਚਨ ਜੀ, ਹਾਲਾਤ ਲਗਾਤਾਰ ਵਿਗੜ ਰਹੇ ਨੇ, ਪੰਜਾਬ ਦੀ ਜਵਾਨੀ ਲਗਾਤਾਰ ਬਰਬਾਦ ਹੋ ਰਹੀ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਮੰਨ ਰਹੇ ਨੇ ਕਿ ਅਣਗਹਿਲੀ ਹੋਈ ਹੈ, ਲਾਪਰਵਾਹੀ ਹੋਈ ਹੈ, ਐਕਸ਼ਨ ਲਿਆ ਗਿਆ, ਸਸਪੈਂਸ਼ਨ ਹੋਈ ਹੈ। ਪਰ ਸਵਾਲ ਇਹੀ ਉੱਠਦਾ ਹੈ ਕਿ ਆਖਿਰਕਾਰ ਅਜਿਹੀਆਂ ਘਟਨਾਵਾਂ ਤੋਂ ਬਾਅਦ ਹੀ ਕਿਉਂ ਸਰਕਾਰ ਜਾਗਦੀ ਹੈ, ਜਾਂਚ ਦੀ ਗੱਲ ਆਖੀ ਜਾਂਦੀ ਹੈ? ਅਤੇ ਜੇ ਹੁਣ ਸਸਪੈਂਸ਼ਨ ਹੋਈ ਹੈ, ਕੀ ਵੱਡੇ ਮਗਰਮੱਛਾਂ ਦੇ ਖਿਲਾਫ਼ ਵੀ ਕਾਰਵਾਈ ਕੀਤੀ ਜਾਵੇਗੀ, ਪੂਰੇ ਨੈਕਸਸ ਨੂੰ ਲੈ ਕੇ ਖੁਲਾਸਾ ਕੀਤਾ ਜਾਵੇਗਾ, ਜਾਂ ਮਹਿਜ਼ ਸਸਪੈਂਸ਼ਨ ਤੋਂ ਬਾਅਦ ਖਾਨਾ ਪੂਰਤੀ ਕਰ ਦਿੱਤੀ ਹੈ ਕਿ ਜਾਂਚ ਕੀਤੀ ਜਾਵੇਗੀ? ਮੁੱਖ ਮੰਤਰੀ ਦਫ਼ਤਰ ਤੋਂ ਹੁਣ ਤੱਕ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ 6 ਆਬਕਾਰੀ ਅਤੇ ਕਾਰ ਅਧਿਕਾਰੀ ਮੁਅੱਤਲ ਕੀਤੇ ਨੇ ਸੰਬੰਧਿਤ ਜ਼ਿਲ੍ਹਿਆਂ ਦੇ, ਔਰ 2 DSP ਅਤੇ 4 SHO ਮੁਅੱਤਲ ਕੀਤੇ ਗਏ ਨੇ। ਔਰ ਨਾਲ ਜਿਹੜੀ ਵੱਡੀ ਜਾਣਕਾਰੀ ਦਿੱਤੀ ਹੈ, ਸ਼ੰਭੂ, ਰਾਜਪੁਰਾ ਅਤੇ ਬਨੂੜ ਨਾਲ ਸੰਬੰਧਿਤ ਜਿਹੜੇ ਢਾਬੇ ਨੇ, ਝਿਲਮਲ ਢਾਬਾ, ਗ੍ਰੀਨ ਢਾਬਾ, ਸ਼ਿੰਦਾ ਢਾਬਾ, ਇਹਨਾਂ ਨੂੰ ਸੀਲ ਕਰ ਦਿੱਤਾ ਅਤੇ ਇਹਨਾਂ ਵਿੱਚੋਂ ਵੱਡੇ ਪੱਧਰ 'ਤੇ ਲਾਣ ਬਰਾਮਦ ਕੀਤੀ ਹੈ। ਇੱਕ ਮੁਲਤਾਨੀ ਢਾਬੇ ਦੇ ਮਾਲਕ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਆਜ਼ਾਦ ਟਰਾਂਸਪੋਰਟ ਦੇ ਮਾਲਕ ਪ੍ਰੇਮ ਸਿੰਘ
ਪਿੰਡਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਸਾਰੀ ਇਹ ਜਿਹੜੀ ਕੜੀ ਜੋੜੀ ਗਈ ਇੱਕ ਵੱਡਾ ਜਿਹੜਾ ਉਹਦੇ 'ਚ ਨੁਕਤਾ ਸਾਹਮਣੇ ਆਇਆ ਭਾਵੇਂ ਕੈਮੀਕਲ ਜਾਂਚ ਨਹੀਂ ਹੋਈ ਜਿਹੜੇ ਤਰਲ ਪਦਾਰਥ ਨੂੰ ਪੀ ਕੇ 86 ਪੰਜਾਬ ਦੇ ਲੋਕ ਜਿਹੜੇ ਨੇ ਉਹ ਮੌਤ ਦੇ ਰਾਹ ਪਏ ਨੇ ਪਰ ਇਹ ਪਤਾ ਲੱਗਾ ਵੀ ਜਿਹੜੀ ਸਪਿਰਿਟ ਜਿਹੜਾ ਉਹ ਮਟੀਰੀਅਲ ਵਰਤਿਆ ਗਿਆ ਸੀ ਉਹ ਰੰਗ ਰੋਗਨ ਲਈ ਵਰਤਿਆ ਜਾਂਦਾ ਸੀ ਜਾਂ ਹਾਰਡਵੇਅਰ ਜਿਹੜਾ ਉਦਯੋਗ ਹੈ ਉਹਦੇ ਲਈ ਵਰਤਿਆ ਜਾਂਦਾ ਸੀ ਔਰ ਉਹ ਜਿਹੜਾ ਉਹ ਜਿਹੜਾ ਤਰਲ ਪਦਾਰਥ ਹੈ ਉਹ ਪੀਣ ਨਾਲ ਇੱਕਦਮ ਅੱਖਾਂ ਦੀ ਜੋਤ ਚਲ ਜਾਂਦੀ ਤੇ ਬੰਦੇ ਦਾ ਬਚਨ ਦੇ ਸਕੋਪ ਬੜੇ ਘੱਟ ਰਹਿੰਦੇ ਨੇ ਪਰ ਜਿਹੜੀ ਤੁਸੀਂ ਸਵਾਲ ਕੀਤਾ ਕੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਉਹਨਾਂ ਦੇ ਸਾਹਮਣੇ 86 ਲਾਸ਼ਾਂ ਦਿਸੀਆਂ ਉਹਨਾਂ ਨੂੰ ਤੇ ਉਹਨਾਂ ਨੂੰ ਇਹ ਗੱਲ ਕਹਿਣੀ ਪਈ ਜਿਹੜਾ ਉਹਨਾਂ ਦੇ ਅਧੀਨ ਹੈ ਵਿਭਾਗ ਪੰਜਾਬ ਪੁਲਿਸ ਔਰ ਦੂਸਰਾ ਜਿਹੜਾ ਉਹਨਾਂ ਦੇ ਅਧੀਨ ਵਿਭਾਗ ਹੈ ਆਬਕਾਰੀ ਵਿਭਾਗ ਉਹਨਾਂ ਨੂੰ ਕਹਿਣਾ ਪਿਆ ਵੀ ਇਹ ਦੋਨਾਂ ਵਿਭਾਗਾਂ ਦੀਆਂ ਨਾਕਾਮੀਆਂ ਨਾਲ ਇਹ ਦੋਨਾਂ ਵਿਭਾਗਾਂ ਦੀ ਜਿਹੜੀ ਕਾਰਗੁਜ਼ਾਰੀ ਬੜੀ ਸ਼ਰਮਨਾਕ ਸਾਬਤ ਹੋਈ ਹੈ ਮੁੱਖ ਮੰਤਰੀ ਨੂੰ ਆਪਣੇ ਦੋਨਾਂ ਵਿਭਾਗਾਂ ਬਾਰੇ ਇਹ ਸ਼ਬਦ ਵਰਤਣੇ ਪਏ ਨੇ ਵੀ ਦੋਨਾਂ ਵਿਭਾਗਾਂ ਦੀ ਜਿਹੜੀ ਕਾਰਵਾਈ ਹੈ ਬੜੀ ਸ਼ਰਮਨਾਕ ਸਾਬਤ ਹੋਈ ਔਰ ਤੀਸਰੀ ਗੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ ਕਹੀ ਹੈ ਜਿਹੜਾ ਡਿਵੀਜ਼ਨਲ ਕਮਿਸ਼ਨਰ ਜਲੰਧਰ ਨੂੰ ਇਸ ਦੀ ਜਾਂਚ ਕਰਨ ਦੀ ਜ਼ਿੰਮੇਵਾਰੀ ਸੌਂਪੀ ਹੈ ਇੱਕ ਮਹੀਨੇ ਵਿੱਚ ਉਹਨੂੰ ਰਿਪੋਰਟ ਦੇਣ ਲਈ ਕਿਹਾ ਪਰ ਸ਼ੁਰੂਆਤੀ ਵੱਡਾ ਸਵਾਲ ਇਹ ਖੜ੍ਹਾ ਹੋ ਗਿਆ ਜਦੋਂ ਲੋਕਡਾਊਨ ਦੌਰਾਨ ਜਦੋਂ ਕਰਫਿਊ ਦੌਰਾਨ ਵੱਡੇ ਪੱਧਰ 'ਤੇ ਪੰਜਾਬ 'ਚੋਂ ਨਕਲੀ ਸ਼ਰਾਬ ਦੀਆਂ ਡਿਸਟਲਰੀ ਜਿਹੜੀਆਂ ਫੜੀਆਂ ਸੀ ਔਰ ਵੱਡੇ ਪੱਧਰ 'ਤੇ ਗੱਲ ਸਾਹਮਣੇ ਆਈ ਸੀ ਵੀ ਇੱਕ ਵੱਡਾ ਸ਼ਰਾਬ ਦਾ ਮਾਫੀਆ ਜਿਹੜਾ ਉਹ ਪੰਜਾਬ ਵਿੱਚ ਕਰਫਿਊ ਦੌਰਾਨ ਮਹਾਮਾਰੀ ਦੌਰਾਨ ਇੱਕ ਪਾਸੇ ਕਰੋਨਾ ਨਾਲ ਲੋਕ ਮਰ ਰਹੇ ਸੀ ਔਰ ਦੂਸਰੇ ਪਾਸੇ ਉਹ ਸ਼ਰਾਬ ਨਕਲੀ ਵੇਚ ਕੇ ਪੰਜਾਬ ਨੂੰ ਕਰੋੜਾਂ ਰੁਪਏ ਦਾ ਚੂਨਾ ਲਾ ਰਿਹਾ ਸੀ ਉਹਦੇ ਸੰਬੰਧ ਵਿੱਚ ਸ਼ੁਰੂਆਤੀ ਸੁੱਖ ਸਰਕਾਰੀਆ ਜਿਹੜੇ ਪੰਜਾਬ ਦੇ ਜਲ ਸਰੋਤ ਵਿਭਾਗ ਦੇ ਮੰਤਰੀ ਨੇ ਉਹਨਾਂ ਦੀ ਅਗਵਾਈ ਵਿੱਚ ਇੱਕ ਸਿੱਟ ਬਣਾਈ ਸੀ ਵਿਸ਼ੇਸ਼ ਜਾਂਚ ਟੀਮ ਬਣਾਈ ਸੀ ਔਰ ਵੱਡਾ ਸਵਾਲ ਇਹ ਪੈਦਾ ਹੁੰਦਾ ਉਸ ਸਿੱਟ ਵਿੱਚ ਬੜੇ ਸੀਨੀਅਰ IAS ਅਧਿਕਾਰੀ ਲਏ ਸੀ ਕ੍ਰਿਸ਼ਨ ਕੁਮਾਰ ਵਰਗੇ ਪਰ ਉਸ ਸਿੱਟ ਵੱਲੋਂ ਜਿਹੜੀ ਹੁਣ ਜਾਂਚ ਕੀਤੀ ਜਾ ਰਹੀ ਸੀ ਉਸ ਜਾਂਚ ਦੌਰਾਨ ਇਹ ਦੂਸਰਾ ਸ਼ਰਾਬ ਮਾਫੀਆ ਸਾਹਮਣੇ ਆ ਗਿਆ ਜਿਹਦੇ ਤੋਂ ਬੜਾ ਸਾਫ ਜ਼ਾਹਰ ਹੁੰਦਾ ਵੀ ਸਿੱਟ ਜਿਹੜੀ ਬਣੀ ਸੀ ਉਹਦੀ ਇਹ ਛਾਇਆ ਹੇਠ ਇਹ ਸਾਰਾ ਕੁਝ ਚੱਲ ਰਿਹਾ ਸੀ ਜੇ ਕੁੱਲ ਮਿਲਾ ਕੇ ਬਣੀ ਸੀ ਪਹਿਲਾਂ ਜਦ ਮਾਮਲਾ ਸਾਹਮਣੇ ਆਇਆ ਸੀਗਾ ਕਿ ਕਿਸ ਤਰ੍ਹਾਂ ਦੇ ਨਾਲ ਮਹਾਮਾਰੀ ਦੇ ਦੌਰਾਨ ਵੀ ਸ਼ਰਾਬ ਮਾਫੀਆ ਸਰਗਰਮ ਨੇ ਲਗਾਤਾਰ ਆਪਣਾ ਕਾਰੋਬਾਰ ਚਲਾ ਰਹੇ ਨੇ ਪਰ ਉਸਦੇ ਬਾਵਜੂਦ ਉਹਨੇ ਆਲਮ ਹੈ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ 3 ਜ਼ਿਲ੍ਹਿਆਂ ਵਿੱਚ 3 ਦਿਨਾਂ ਦੇ ਵਿੱਚ 86 ਲੋਕਾਂ ਦੀ ਮੌਤ ਹੋ ਚੁੱਕੀ ਹੈ ਧੰਨਵਾਦ ਤਮਾਮ ਗੱਲਬਾਤ ਲਈ ਤਰਲੋਚਨ ਜੀ ਤੇ ਰਜਿੰਦਰ ਧਾਲੀਵਾਲ ਤਾਂ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਸਪਲਾਈ ਲਾਈਨ ਦੇ ਤਾਰ ਰਾਜਪੁਰਾ ਨਾਲ ਵੀ ਜੁੜੇ ਹੋਏ ਨੇ ਹਾਲਾਂਕਿ ਹੁਣ ਤੱਕ 25 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜਿਨ੍ਹਾਂ 'ਚੋਂ 4 ਰਾਜਪੁਰਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਖਬਰ ਅਤੇ ਹੋਰ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਗਗਨਦੀਪ ਆਹੂਜਾ ਵੀ ਬਣ ਗਏ ਨੇ ਤਾਂ ਗਗਨਦੀਪ ਲਗਾਤਾਰ ਇਹ ਮਾਮਲਾ ਪੂਰਾ ਭਖਦਾ ਜਾ ਰਿਹਾ ਅਤੇ ਹੁਣ ਜਿਸ ਤਰ੍ਹਾਂ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਈ ਅਹਿਮ ਖੁਲਾਸੇ ਹੋ ਰਹੇ ਨੇ ਇਸ ਪੂਰੇ ਮਾਮਲੇ ਦੇ ਤਾਰ ਰਾਜਪੁਰਾ ਦੇ ਨਾਲ ਜੁੜੇ ਹੋਏ ਵੀ ਸਾਹਮਣੇ ਆ ਰਹੇ ਨੇ 25 ਮੁਲਜ਼ਮਾਂ 'ਚੋਂ 4 ਜੋ ਨੇ ਉਹ ਰਾਜਪੁਰਾ ਦੇ ਨਾਲ ਸੰਬੰਧਿਤ ਨੇ ਕੀ ਕੁਛ ਹੋਰ ਜਾਣਕਾਰੀ ਖਬਰ ਤੇ ਜੀ ਬਿਲਕੁਲ ਸਵਾਤੀ ਜਿਹੜੇ 4 ਮੁਲਜ਼ਮ ਹਿਰਾਸਤ 'ਚ ਲਏ ਗਏ ਨੇ ਜਿਹੜੀ SIT ਬਣੀ ਆ ਅੰਮ੍ਰਿਤਸਰ ਇਨਵੈਸਟੀਗੇਸ਼ਨ ਵਾਸਤੇ ਉਹਦੇ 'ਚ 2 ਬਨੂੜ ਤੇ 2 ਘਨੌਰ ਇਲਾਕੇ ਦੇ ਹੈਗੇ ਨੇ ਰਾਜਪੁਰਾ ਖੇਤਰ 'ਚ ਸਾਰੇ ਪੈਂਦੇ ਨੇ ਤੇ ਦੱਸ ਦਈਏ ਟਰਾਂਸਪੋਰਟਰ ਇੱਕ ਬਹੁਤ ਵੱਡੀ ਨਾਮੀ ਟਰਾਂਸਪੋਰਟ ਦਾ ਜਿਹੜਾ ਮਾਲਕ ਹੈ ਉਹਨੂੰ ਹਿਰਾਸਤ 'ਚ ਲਿਆ ਗਿਆ ਔਰ ਦੂਜੇ ਪਾਸੇ ਇੱਕ ਢਾਬਾ ਓਨਰ ਹੈ ਉਹਨੂੰ ਹਿਰਾਸਤ 'ਚ ਲਿਆ ਗਿਆ ਇੱਕ ਹੋਰ ਬੜੀ ਦਿਲਚਸਪ ਗੱਲ ਸਾਹਮਣੇ ਆ ਰਹੀ ਹੈ ਕਿਹੜੀ ਥੂਆ ਘਨੌਰ ਦੇ ਵਿਚਕਾਰ ਗ੍ਰਿਫਤਾਰ ਜਾਂ ਹਿਰਾਸਤ 'ਚ ਲੈ ਗਏ ਨੇ ਹਰਪ੍ਰੀਤ ਸਿੰਘ ਉਹ ਸ਼ਰਾਬ ਫੈਕਟਰੀ ਦੇ ਕੇਸ 'ਚ ਵੀ ਨਾਮਜ਼ਦ ਕੀਤੇ ਗਏ ਸੀਗੇ ਦੋਨੇ ਪਾਸੇ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਔਰ ਇੱਕ ਹੋਰ ਰੁਪਿੰਦਰ ਸਿੰਘ ਨਾਮੀ ਵਿਅਕਤੀ ਹੈਗਾ ਜਿਹਨੂੰ ਜਲੰਧਰ ਪੁਲਿਸ ਵੱਲੋਂ ਕੁਝ ਸਮਾਂ ਪਹਿਲਾਂ ਅਰੈਸਟ ਕੀਤਾ ਗਿਆ ਸੀ ਉਹਨੂੰ ਵੀ ਹਿਰਾਸਤ 'ਚ ਲੈ ਕੇ SIT ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਬਹੁਤ ਵੱਡਾ ਮਾਮਲਾ ਸਾਹਮਣੇ ਆ ਰਿਹਾ ਕਿਉਂਕਿ ਇਸ ਇਲਾਕੇ ਵਿੱਚ ਵੀ ਜਿਹੜਾ ਢਾਬਿਆਂ ਜਿਵੇਂ ਤਲੋਚਨੀ ਦੱਸ ਰਹੇ ਸੀਗੇ ਢਾਬਿਆਂ 'ਚ ਵੀ ਸ਼ਰਾਬ ਨਕਲੀ ਸ਼ਰਾਬ ਵੇਚੀ ਜਾਂਦੀ ਸੀ ਉੱਥੇ ਕਾਫੀ ਸੇਵਨ ਹੁੰਦਾ ਸੀਗਾ ਜਿਸਦੇ ਚੱਲਦਿਆਂ ਪਟਿਆਲਾ ਪੁਲਿਸ ਨੂੰ ਕੱਲ੍ਹ ਸਾਰਾ ਦਿਨ ਇੱਥੇ ਦਬਸ਼ ਕੀਤੀ ਗਈ ਔਰ ਇਹ ਸਾਰੀ ਜਿਹੜੀ ਲਾਹਣ ਅਤੇ ਕਈ ਬੋਤਲਾਂ ਸ਼ਰਾਬ ਦੀਆਂ ਵੀ ਰਿਕਵਰ ਕੀਤੀਆਂ ਗਈਆਂ ਔਰ ਕਈ ਢਾਬੇ ਸੀਲ ਵੀ ਕੀਤੇ ਗਏ ਇੱਥੇ ਦੱਸਣਯੋਗ ਹੈ ਸਵਾਤੀ ਜਿਹੜੇ ਟਰਾਂਸਪੋਰਟਰ ਜਿਹੜੇ ਹਿਰਾਸਤ 'ਚ ਲਏ ਗਏ ਨੇ ਉਹਨਾਂ 'ਤੇ ਇੱਕ ਇਲਜ਼ਾਮ ਲਗਾਇਆ ਜਾ ਰਿਹਾ ਇਹ ਮਾਮਲਾ ਜਾਂਚ ਕੀਤਾ ਜਾ ਰਿਹਾ ਕਿ ਕੋਈ ਥਿਨਰ ਹੈ ਜਿਵੇਂ ਪੇਂਟ 'ਚ ਇਸਤੇਮਾਲ ਕੀਤਾ ਜਾਂਦਾ ਹੈ ਜਾਂ ਕੋਈ ENA ਹੈ ਉਹ ਸਾਰਾ ਯੂਜ਼ ਕੀਤਾ ਗਿਆ ਇਸ ਸ਼ਰਾਬ ਬਣਾਉਣ ਵਾਸਤੇ ਜੋ
अमृतसर या तरन तारण इलाके 86 जाना जा चुके हैं। बिल्कुल तो 86 जाना जा चुकी ने, 25 मुलजमान की गिरफ्तारी हुई है। इस पूरे मामले के तार हूँ राजपुरा मामले दे नाल जोड़ के देखे जा रहे हैं, क्योंकि 4 मुलजम राजपुरा दे नाल संबंधित दसे जा रहे हैं। लगातार जांच जारी है, तो हुण उम्मीद की जा रही है कि जे जमीनी पद्धर से जांच इस तरह जारी रहेगी तो पूरे नैक्सस का खुलासा जरूर हो सकता है। धन्यवाद तमाम गलबात लिए।